ठेके तेरे तो खाली करनी होने, गलत फहमी छड़ दे, ठेके तेरे तो खाली करनी होने, जिन्नी पीनी है मस्ती विच पी दोस्ता, छड़ दे उदास रहना, जिंदगी जीनी है तां शौक नाल जी दोस्ता, जिंदगी जीनी है तां शौक नाल जी दोस्ता। पी बत्ती नवां शहर देख रहे हो, मैं तुहाडा अपना परिवारक मैंबर दिनेश सूरी, तुसीं शेयर मसलन वीडियो के स्वागत करो। दोस्तों मैं शेयर बोलिया कि जिंदगी जीनी है तां शौक नाल जी दोस्ता। मैं किसी समय थोड़ा जिहा डिप्रैस सीगा तां ये शब्द मैनू जिस वीर ने कहे आ, वो मेरे नाल बैठे, मैं इंट्रोड्यूस कराना चाहुंदा। साडे नाल साडे वड्डे वीर संदीप जी नाल ने, और इन्हां दी इस छोटी जी गल ने मेरी जिंदगी विच बहुत चेंज लियांदा। मैं थोड़ा जिहा डिप्रैस सी, मैं कहा यार संदीप भाई जिंदगी उस वेले उस हिसाब नाल नहीं चलती जिस हिसाब नाल मैं चलाना चाहुंदा, हैल्थ च अप डाउन आ जांदे आ। ते बाई ने छोटी जी गल कही जिहड़ी मेरी जिंदगी विच बहुत वड्डी बन गई। इन्हां ने कहा कि जिंदगी जीणी तां भाजी शौक नाल जीओ, जिंदगी शौक ना जी होनी है। इन्हों चेता नहीं, लेकिन आपको गल फड़ ली तो वो तो शेर भी बना के सुनाता। संदीप जी का स्वागत करने, संदीप जी बहुत निघा स्वागत है। सत श्री अकाल भाजी। संदीप जी वैसे नब्ज देख के भी दस देंगे बंदे की प्रॉब्लम है, पर वो नाल दी नाल मोटीवेशन भी बहुत देंगे। तो यह वैद ने, दिलों के वैद भी आ, दवाइया वाले वैद भी आ। तो अज असी तो मीह पैंदा तो दिखाना है। संदीप जी कुछ बोलना चाहोगे तुसी? नहीं तुसी बोली हो भाजी। चलो अज असी तुहानूं नाल दी नाल जिन्ने भी दोस्त जुड़े अपने अपने एरिए दस सकदे आ, हाँ कितें मीह पै रहे। अज असी तुहाडे नाल गल्लां भी करनी, अज असी कोई कमियां पेशियां नहीं दिखाणियां, क्योंकि सड़कां होण जां कोई हो करप्शन होवे उह वैद थोड़े ठीक कर सकदा, उह तां पॉलिटिशियन ठीक कर सकदे, क्योंकि साडे नाल वैद आ। हाँ तुहानूं कोई शरीरक समस्या है तुसीं नाल दी नाल पुछ लो वैद साहब तों, असी तुहानूं उहदा इलाज दस देंगे घरेलू नुस्खा। तां इह तुसीं देखो कि इन्हां ने इंजीनियरिंग की है, पर इन्हां ने इंजीनियरिंग की है बॉडी की, अंदरों टेक्निकल की प्रॉब्लम्स होंदियां आ, तुहानूं बाए होण कारण कि चीज़ प्रॉब्लम लिया सकती है, जां बॉडी में कि हारमोनस की तब्दीली ना कोई प्रॉब्लम आती है, वह तुहानूं ये बड़ा अच्छे तरीके नुस्खा दस सकते। घर का कोई चार्जस नहीं है हाल की घड़ी, क्योंकि जो तुसीं घरों ही अपने नुस्खे अपनाउंदे आ, पर नाल दी नाल असीं तुहाडे नाल गल्लां भी करनियां, ते असीं तुहानूं शहर का माहौल भी दिखाना। दिखाओ जी विजय जी दर्शकों, नहरू गेट फट्टी बस्ता चौंक, तो अज फिर फ्रूट तो हो रहे हैं बी। इन्नी गल सही है भी, मैं कहना चाहना शुक्र मालका तेरा थोड़े दिन सुधर गई आ जून जी, बहुत मेहरबानी, चंगा चढ़िया ऐतकी मानसून जी। आ मानसून जिहड़ा इन्हें थोड़ी जी जून सुधारी है, ये तो यूके तो आके मैं तो ए लगता है कि मेरे तफड़े हो जाने शरीर से, मिनट मिनट बाद पसीना आई जा रहा जी। तो भैन भरा जुड़ गए, सेंचुरी तो उत्ते हो गया कम, और तुसीं नाल दी नाल कॉमेंट कर दे लो भी जी, बोलते रहो कि यार ये कॉमेंट। हर्ष जांगड़ा नाइस मौसम आ, मौसम ऑसम आ ब्रो, ब्रो माई गॉड, ये स्लैंग यूके वाली है। अग अगे दिखाओ शर्मा जींद चौहान, शुक्रिया जी जिहड़े कॉमेंट कर रहे आ, सत श्री अकाल ब्रो। सिंह कौर कह रहे आ भैन साडी, तां इधर स्ट्रॉबरियां आ। निशा मंडल यस, मीह बारे कह रहे, अच्छा जी मीह बहुत अच्छा पै रहा जी। ओ आई हैव, देखो गोहा गोहा इंडिया भी, तुहानूं गोहा भी सड़क ते नज़र आऊगा भाई, मैं तो छेती छेती डेंस नहीं बनया गोहे का, तो गोहा भी तुहानूं नज़र आऊगा। और कॉमेंट सच करते रहो जी, क्योंकि सानू बड़ी बार कई वेले अपने क्रिटिसिजम कर देंगे, कहिंदे यार तुसीं हर वारी रेलवे रोड ही दिखाने रहिंदे आ, की करिए दर्शकों की डिमांड ही इन्नी हुंदी है, वो कहिंदे उही टोहे ही दिखाओ, पर असीं तुहानूं हुण वो नहीं दिखा रहे जी। संदीप जी कोई गल तुसीं कहनी चाहो अपने शहर नाल, कोई तुहाडी याद जुड़ी होवे, जब तुसी साडियां वीडियोस जदों असी यूके सी उदों देखदे सी जां इत्थे देखदे आ, की कहना चाहोगे? कुछ कुछ बोलना चाहो, कैमरा तुहाडे वल नहीं करदे, तुसी कैमरा कॉन्शियस हुंदे आ। संदीप जी मीह दी कहानी सुनाओ कोई, मीह दी कहानी। हां जी, कदी स्कूल जांदे कपड़े भिज्जे? सोचदे आ, कहिंदे इह क्रिएट नहीं करनी, सच्ची दसणी आ, क्योंकि जदों असी स्कूल जांदे सी साडी तां हमेशा छुट्टी कैंसल मतलब हुंदी नहीं सी, सानूं छुट्टी होके साडी मौजा हो जांदियां सी, नहीं साडी हुंदी नहीं सी छुट्टी, क्योंकि स्कूल बस से जाइदा सी, फिर मैं होस्टल रहा, तो मैं तो सारी जिंदगी बस यही सोचता रहा कदों घर जाऊंगा कदों घर जाऊंगा। ਤਾਂ ਸੰਦੀਪ ਭਾਈ ਨੂੰ ਲਾਈਵ ਦੇਖ ਕੇ ਮੈਸੇਜ ਵੀ ਆਉਣ ਲੱਗ ਪਏ ਆ ਜੀ ਜੀ, ਪੁੱਛੋ ਕੀ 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 ਦੀਪ ਜੀ ਸ਼ੁਕਰਾਂ, ਕੀ ਲਿਖਿਆ ਜੀ ਅੱਗੇ ਲੰਘ ਗਏ ਮੱਲੇ ਵੱਲ ਨੂੰ ਆ ਜਾਓ। ਅੱਛਾ ਤੁਸੀਂ ਪੜ੍ਹ ਰਹੇ ਹੋ, ਸੰਦੀਪ ਜੀ ਨਾਲ ਦੀ ਲਾਈਵ ਦੇਖ ਰਹੇ ਹੋ, ਮਾਈ ਗੋਡ। ਅੱਛਾ ਸੰਦੀਪ ਜੀ ਅਸੀਂ ਯੂਕੇ ਜਦ ਗਏ ਕਿਹੜੀ ਵੀਡੀਓ ਜ਼ਿਆਦਾ ਤੁਹਾਨੂੰ ਐਕਸਾਈਟ ਕੀਤਾ, ਕਿਹੜੀ ਵੀਡੀਓ ਵਧੀਆ ਲੱਗੀ? ਯੂਕੇ ਜਦੋਂ ਤੁਸੀਂ ਗਏ ਸੀਗੇ ਸਬਜ਼ੀ ਮੰਡੀ ਵਾਲੀ, ਸਬਜ਼ੀ ਮੰਡੀ ਵਾਲੀ, ਦੇਖੋ ਜਿਹੜਾ ਬੰਦਾ ਜਿਹਨੂੰ ਜੋ ਚੀਜ਼ ਚੰਗੀ ਲੱਗਦੀ ਉਹੀ ਕਹਿ ਸਕਦਾ, ਉਹਨਾਂ ਦਾ ਘਰ ਸਬਜ਼ੀ ਮੰਡੀ ਦੇ ਵਿੱਚ ਆ, ਇਹਨਾਂ ਨੂੰ ਉਹ ਵਾਲੀ ਫੀਲਿੰਗ ਆ ਗਈ ਹੋਣੀ ਆ ਕਿ ਸਾਊਥ ਵਾਲ ਜਿਵੇਂ ਹੁੰਦਾ ਮੇਰੇ ਇੱਥੇ ਕੀ ਘਰ ਹੋਣਾ ਸੀ।
ਕਹਿੰਦੇ ਕਲਾਮ ਰੋਡ ਦਾ ਹਾਲ ਵੀ ਦਿਖਾ ਦੋ। ਲਓ ਜੀ ਅੱਜ ਕਲਾਮ ਰੋਡ ਦਾ ਹਾਲ ਦਿਖਾ ਦਿੰਦੇ ਹਾਂ। ਔਰ ਮੈਂ ਇੱਕ ਚੀਜ਼ ਹੋਰ ਕਹਿਣੀ ਚਾਹੁੰਦਾ ਵੀਰ ਜੀ, ਜਰਾ ਕੈਮਰਾ ਮੇਰੇ ਵੱਲ ਕਰੋ ਵੀ। ਦੇਖੋ ਥੋੜ੍ਹੇ ਦਿਨਾਂ ਤੇ ਹੀ ਜਾਂ ਹੁਣ ਵੀ ਅਸੀਂ ਡੇਲੀ ਯੂਕੇ ਦੀਆਂ ਵੀਡੀਓ ਪੋਸਟ ਕਰਦੇ ਰਹਿਣਾ, ਹਰੇਕ ਤਰ੍ਹਾਂ ਦਾ ਪੱਖ ਦਿਖਾਇਆ ਉੱਥੇ ਤੁਹਾਨੂੰ। ਅੱਜ ਵੀ ਮੈਂ ਇੱਕ ਕਾਉਂਸਲਰ ਦੀ ਵੀਡੀਓ ਉੱਥੇ ਹਾਂ, ਇਹ ਬਾਬਾ ਜੀ ਮੈਂ ਪਹਿਲਾਂ ਵੀ ਦਿਖਾਇਆ, ਬਹੁਤ ਡੈਡੀਕੇਟਡਲੀ ਕੰਮ ਕਰਦੇ ਆ। ਉਹ ਦੇਖੋ ਰੋਂਗ ਜਾ ਰਿਹਾ ਸੀ ਤੁਹਾਨੂੰ ਸਮਝਾ ਰਿਹਾ, ਹੁਣ ਲੈਟ ਮੀ ਕੰਪਲੀਟ ਮਾਈ ਵਰਡਸ। ਜਦੋਂ ਉੱਥੇ ਮੈਂ ਇੱਕ ਕਾਉਂਸਲਰ ਨਾਲ ਵੀਡੀਓ ਕੀਤੀ ਸੰਦੀਪ ਜੀ, ਉਹਨਾਂ ਨੇ ਬੜਾ ਪੱਖ ਰੱਖਿਆ ਕਿ ਨਹੀਂ ਆਉਣਾ ਚਾਹੀਦਾ, ਬਟ ਮੈਨੂੰ ਏਦਾਂ ਦੇ ਲੋਕ ਵੀ ਮਿਲੇ ਜਿਹੜੇ ਕਹਿੰਦੇ ਆਉਣਾ ਚਾਹੀਦਾ ਆਉਣਾ ਚਾਹੀਦਾ। ਤਾਂ ਹਰੇਕ ਤਰ੍ਹਾਂ ਦਾ ਪੱਖ ਹੈ, ਇਕੱਲੀ ਇੱਕ ਵੀਡੀਓ ਨੂੰ ਦੇਖ ਕੇ ਆਪਣੇ ਮਨ 'ਚ ਕੋਈ ਵੀ ਗੱਲ ਡਿਵੈਲਪ ਨਾ ਕਰੀਓ ਕਿ ਯਾਰ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ। ਮੈਂ ਇੱਕ ਗੱਲ ਤੁਹਾਨੂੰ ਕਲੀਅਰ ਕਰ ਦੇਣੀ ਚਾਹੁੰਦਾ, ਤੁਸੀਂ ਉੱਥੇ ਜਾਣਾ, ਇੱਥੋਂ ਵੀਜ਼ਾ ਅਪਲਾਈ ਕਰ ਦਿੰਦੇ ਹਾਂ ਵੀ ਜੀ, ਨਾਲ ਦੀ ਲੋਕੇਸ਼ਨ ਦਿਖਾ ਦਿਓ, ਤੁਸੀਂ ਕੋਈ ਨਾ ਕੋਈ ਸਕਿੱਲ ਲੈ ਕੇ ਜਾਓ। ਜਦੋਂ ਉੱਥੇ ਇਲੈਕਟ੍ਰੀਸ਼ਨ ਦੀ ਬਹੁਤ ਡਿਮਾਂਡ ਆ, ਪਲੰਬਰ ਦੀ ਬਹੁਤ ਡਿਮਾਂਡ ਆ, ਜਾਂ ਜਿਵੇਂ ਮੈਂ ਇੱਕ ਦਿਨ ਵੀਡੀਓ ਸ਼ੇਅਰ ਵੀ ਕੀਤੀ ਸੀ, ਪਿੱਛੇ ਕਾਰਨ ਸੀ, ਉੱਥੇ ਮੈਂ ਦਿਖਾਇਆ ਸੀ ਸੋਹੋ ਰੋਡ ਤੇ ਮੁੰਡਾ ਪਹਿਲਾਂ ਰੇਹੜੀ ਲਾਉਂਦਾ ਸੀ ਜੀ ਜਲੰਧਰ ਦਾ, ਹੁਣ ਉਹਨੇ ਆਪਣੀ ਦੁਕਾਨ ਪਾ ਲਈ ਆ, ਤਾਂ ਉਹਦੇ ਹੱਥ 'ਚ ਗੋਣੇ ਆ, ਗੋਣਾ ਠੀਕ ਹੈ ਨਾ। ਹੁਣ ਇੱਥੇ ਅਸੀਂ ਝਿਜਕ ਜਾਂਦੇ ਹਾਂ, ਮੈਂ ਤਾਂ ਹੁਣ ਇੱਥੇ ਸੋਚਣ ਲੱਗ ਪਿਆ ਯਾਰ 10 ਕੁ ਰੇਹੜੀਆਂ ਇੱਥੇ ਮੈਂ ਪਾ ਲਵਾਂ, ਸਮੋਸਿਆਂ ਦੀਆਂ ਸ਼ਾਮ ਨੂੰ 5000 ਰੁਪਇਆ ਇਕੱਠਾ ਕਰ ਸਕਦਾ, ਰੇਹੜੀ ਤੋਂ 500 ਰੁਪਏ ਲਵਾਂ। ਮੈਂ ਇੱਕ ਵੈਸੇ ਨੌਲੇਜ ਦੀ ਗੱਲ ਦੱਸਦਾ, ਮੈਂ ਨਾ ਲੁਧਿਆਣੇ ਰਿਹਾ 3 ਮਹੀਨੇ, ਮੈਨੂੰ ਇੱਕ ਮੁੰਡਾ ਜਾਣਦਾ ਸੀ ਜੀ ਉੱਥੇ, ਉਹਦਾ ਢਾਬੇ ਦਾ ਕੰਮ ਸੀ, ਗੱਡੀ ਉਹਦੇ ਕੋਲ ਬੜੀ ਟੌਪ ਦੀ ਸੀ। ਮੈਂ ਕਿਹਾ ਯਾਰ ਤੇਰੇ ਢਾਬੇ ਤੇ ਇੰਨੇ ਬੰਦੇ ਤਾਂ ਆਉਂਦੇ ਨਹੀਂ, ਤੇਰੇ ਕੋਲ ਗੱਡੀ ਬੜੀ ਟੌਪ ਦੀ ਹੈ, ਤੂੰ ਸਾਰਾ ਦਿਨ ਘੁੰਮਦਾ ਫਿਰਦਾ ਐਸ਼ ਕਰਦਾ। ਕਹਿੰਦਾ ਭਾਜੀ ਮੈਂ 10 ਰੇਹੜੀਆਂ ਪਾਈਆਂ ਆ। ਅੱਛਾ 10 ਰੇਹੜੀਆਂ, 10 ਰੇਹੜੀਆਂ ਪਾਈਆਂ ਆ, 500 ਰੁਪਏ ਹਰ ਰੋਜ਼ ਇੱਕ ਰੇਹੜੀ ਤੋਂ ਆਉਂਦਾ, ਬਿਜ਼ਨਸ ਡਿਵੈਲਪ ਕੀਤਾ ਚਾਹੇ ਜਿੱਦਾਂ ਮਰਜ਼ੀ। ਕਹਿੰਦਾ 500 ਨੂੰ ਕਰ ਲਓ 10 ਨਾਲ, 5000 ਰੁਪਏ ਮੈਨੂੰ ਆਉਂਦਾ, ਹਾਂਜੀ ਰੋਜ਼ ਦੀ ਉਹ ਕਮਾਈ ਆ, ਤੇ ਮੈਨੂੰ ਢਾਬੇ ਤੋਂ ਅਲੱਗ ਆਉਂਦਾ 2-3 ਹਜ਼ਾਰ ਰੁਪਏ, ਮਤਲਬ ਮੈਂ 5-7 ਹਜ਼ਾਰ ਰੁਪਏ ਡੇਲੀ ਦਾ ਕਮਾਉਣਾ। ਹਾਂਜੀ ਦੇਖਣ ਨੂੰ ਮੈਂ ਬੇਸ਼ੱਕ ਆਮ ਲੱਗਦਾ ਪਰ ਮਾਇਆ ਤਾਂ ਮੋਟੀ ਆ ਰਹੀ ਹੈ ਨਾ, ਪਰ ਆ ਮਿਹਨਤ ਨਾ ਰਹੀ ਆ ਕਿਉਂਕਿ ਹੱਥ 'ਚ ਗਾਉਣੇ ਆ। ਏਦਾਂ ਕਰਕੇ ਜੇ ਤੁਸੀਂ ਵੀ ਇੱਥੋਂ ਕੋਈ ਗੁਣ ਲੈ ਕੇ ਜਾਓ, ਯੂਕੇ ਕੰਮ ਦੀ ਘਾਟ ਨਹੀਂ ਹੈ। ਮੈਨੂੰ ਇੱਕ ਬੰਦਾ ਮਿਲਿਆ, ਨੌਜਵਾਨ ਸੀ ਸੰਦੀਪ ਜੀ, ਹਾਂਜੀ 25 ਲੱਖ ਰੁਪਏ ਕਹਿੰਦਾ ਅਸੀਂ ਖਰਚ ਗਏ ਸਟੱਡੀ ਵੀਜ਼ੇ ਤੇ, ਤੇ ਉਹ ਵੀ ਵੀਡੀਓ ਮੈਂ ਦਿਖਾਉਂਗਾ, ਰੋਣ ਲੱਗ ਪਿਆ ਵੀ ਕਦ ਮੇਰੇ ਕੋਲ ਪੈਸੇ ਹੋਊਗੇ। ਫਿਰ ਜਿਹਨਾਂ ਕੋਲ ਕੰਮ ਕਰਦਾ ਸੀ ਮੈਂ ਉਹਨਾਂ ਦੀ ਵੀਡੀਓ ਵੀ ਕੀਤੀ, ਉਹਨਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਭਾਜੀ ਇਹਨੂੰ ਹੁਣ ਕੰਮ ਤੇ ਰੱਖਿਓ। ਕਹਿੰਦੇ ਇਹ ਭੱਜਦਾ ਭੱਜ ਜਾਊਗਾ, ਅਸੀਂ ਪੱਟੇ ਤੇ ਚਾੜਤਾ, ਕੰਮ ਬਹੁਤ ਆ, ਵਿਹਲਾ ਨਹੀਂ ਛੱਡਦੇ, ਮਤਲਬ ਮਨ ਮਾਰਨਾ ਪੈਣਾ, ਮਨ ਮਾਰਨਾ ਪੈਣਾ। ਜੇ ਹੁਣ ਮੇਰੇ ਵਰਗਾ ਇੱਥੋਂ ਸੋਚਿਆ ਕਿ ਯਾਰ ਉੱਥੇ ਮੈਂ ਤਾਂ ਵੀਡੀਓ ਬਣਾਉਂਦਾ ਸੀ, ਮੈਂ ਤਾਂ ਕਦੀ ਦੁਪਹਿਰ ਨੂੰ ਸੰਦੀਪ ਉਹਨਾਂ ਕੋਲ ਜਾ ਕੇ ਬਹਿੰਦਾ ਸੀ, ਸ਼ਾਮ ਨੂੰ ਸੋਹਣ ਕੋਲ ਚਲੇ ਜਾਂਦਾ ਸੀ, ਹੈ ਨਾ, ਸਵੇਰੇ ਮੈਂ ਕਿਸੇ ਕੋਲ ਹੁੰਦਾ ਸੀ, ਵਿਜੇ ਕੋਲ ਬਹਿੰਦਾ ਸੀ, ਤਾਂ ਏਦਾਂ ਨਹੀਂ ਹੁਣ, ਉੱਥੇ ਹਰ ਬੰਦਾ ਕੰਮ ਕਰਦਾ, ਤੁਹਾਨੂੰ ਮਿਹਨਤ ਕਰਨੀ ਪੈਣੀ ਹੈ। ਉਹ ਡਾਇਲੋਗ ਹੈ ਨਾ, ਮਾਂ ਦੇ ਛਾਬੇ 'ਚ ਰੋਟੀਆਂ ਚੱਕਣੀਆਂ ਪੁੱਤ ਬਹੁਤ ਸੌਖੀਆਂ, ਇੱਥੇ ਤਾਂ ਬੰਦਾ ਆ ਕੇ ਝੋਲਾ ਸੱਟ ਕੇ ਕਹਿੰਦਾ ਮੈਂ ਆਇਲਸ ਦੀ ਕਲਾਸ 4 ਘੰਟੇ ਲੈ ਕੇ ਆਇਆ, ਮੰਮੀ ਲਿਆ ਪਾਣੀ ਪਿਲਾ ਲਿਆ ਚਾਹ ਪਿਲਾ, ਇਹ ਕੰਮ ਨਹੀਂ ਹੋਣਾ। ਇਹ ਮਨ ਪ੍ਰਪੇਅਰ ਕਰਕੇ ਜਾਈਓ, ਅਸੀਂ ਤੁਹਾਨੂੰ ਡੀਮੋਰਲਾਈਜ਼ ਨਹੀਂ ਕਰਦੇ, ਬਹੁਤ ਲੋਕ ਕਹਿਣਗੇ ਨਾ ਜਾਓ, ਬਹੁਤ ਲੋਕ ਕਹਿਣਗੇ ਜਾਓ, ਪਰ ਕੁਆਲਿਟੀ ਲਾਈਫ ਜੋ ਹੈਗੀ ਤੁਹਾਨੂੰ ਦੇਖਣੀ ਚਾਹੀਦੀ ਹੈ। ਨਾਲ ਦਿਆਂ ਤੁਸੀਂ ਸ਼ਹਿਰ ਦੇਖ ਰਹੇ ਹਾਂ, ਆਪਣੀ ਬੈਟਰਮੈਂਟ ਲਈ ਕਰੋ, ਜੇ ਤੁਹਾਨੂੰ ਲੱਗਦਾ ਤੁਸੀਂ ਇੰਡੀਆ ਰਹਿ ਕੇ ਕੰਮ ਕਰ ਸਕਦੇ ਤਾਂ ਇੰਡੀਆ ਵੀ ਬਹੁਤ ਓਪਰਚੁਨਿਟੀ ਆ, ਪਰ ਉਹਦੇ ਲਈ ਤੁਹਾਨੂੰ ਗੁਣ ਇੱਥੇ ਵੀ ਸਿੱਖਣਾ ਹੀ ਪੈਣਾ ਆ। ਲਓ ਜੀ ਦਰਸ਼ਕਾਂ ਦੀ ਡਿਮਾਂਡ ਤੇ ਅਸੀਂ ਪਹੁੰਚ ਗਏ ਜੀ ਕਲਾਮ ਰੋਡ। ਕਲਾਮ ਰੋਡ ਇਹਨੂੰ ਨਹੀਂ ਕਹਿੰਦੇ ਜਾਮ ਰੋਡ, ਇਹ ਤਾਂ ਕੋਈ ਖੁੱਲ੍ਹਾ ਹੀ ਰਹਿੰਦਾ ਨਾ, ਠੀਕ ਹੈ। ਆਹ ਕਲਾਮ ਰੋਡ ਕੀ ਦਿਖਾਉਣਾ ਸੀ ਜੀ, ਕਿਹਦੀ ਡਿਮਾਂਡ ਆਈ ਸੀ ਸੰਦੀਪ ਜੀ? ਇਹ ਡਿਮਾਂਡ ਆਈ ਸੀਗੀ, ਲੋਕੀ ਕਈ ਨਾਰਾਜ਼ ਹੁੰਦੇ ਕਹਿੰਦੇ ਸਾਡੀ ਟੌਪ ਦੀ ਖਬਰ ਵੀ ਨਹੀਂ ਚੱਲਦੀ, ਸੜਕਾਂ ਹੀ ਦਿਖਾ ਕੇ ਚੱਲੀ ਜਾਂਦਾ, ਇਹਦੇ ਨਜ਼ਾਰੇ ਕਦੀ ਸਾਊਥ ਵੱਲ ਦਿਖਾਈ ਜਾਂਦਾ, ਕਦੀ ਕਲਾਮ ਰੋਡ ਦਿਖਾਈ ਜਾਂਦਾ, ਕਦੀ ਕੁਛ ਦਿਖਾਈ ਜਾਂਦਾ, ਇਹ ਕੋਈ ਖਬਰ ਆ? ਉਹ ਫਿਰ ਕਹਿੰਦਾ ਜਿਵੇਂ ਜਿਵੇਂ ਮੇਰਾ ਰੇਟ ਵਧੀ ਗਿਆ ਉਵੇਂ ਮੇਰੀ ਹੇਟ ਵਧੀ ਗਈ। ਚਲੋ ਜੀ, ਹਰਸ਼ ਜਾਂਗੜਾ ਕਹਿੰਦਾ ਕੰਮ ਕੋਈ ਵੀ ਛੋਟਾ ਨਹੀਂ ਵੀਰ ਜੀ, ਕੰਮ ਵੱਡਾ ਛੋਟਾ ਨਹੀਂ, ਬੰਦੇ ਦੀ ਸੋਚ ਹੈ ਵੱਡੀ ਛੋਟੀ। ਲਓ ਜੀ ਅਸੀਂ ਇਸ ਸਮੇਂ ਕੱਚੇ ਟੋਭੇ ਮੰਦਿਰ ਦੇ ਬਾਹਰ ਹਾਂ, ਇੱਥੇ ਵੀ ਇਹਨਾਂ ਨੇ ਪਾਣੀ ਦੀ ਸੁਵਿਧਾ ਰੱਖੀ ਹੋਈ ਹੈ, ਜੇ ਕੋਈ ਪਾਣੀ ਪੀਣਾ ਚਾਹੇ ਤਾਂ। ਬਹੁਤ ਸਾਰੇ ਸ਼ਹਿਰ ਵਾਸੀਆਂ ਦੀ ਇੱਥੇ ਆਸਥਾ ਜੁੜੀ ਹੋਈ ਹੈ, ਕਿਸੇ ਦਿਨ ਕੋਸ਼ਿਸ਼ ਕਰਾਂਗੇ ਕਿ ਸ਼ਹਿਰ ਦੇ ਗੁਰਦੁਆਰੇ ਮੰਦਿਰ ਦਿਖਾਈਏ, ਕਿਉਂਕਿ ਜਿਵੇਂ ਸੰਦੀਪ ਜੀ ਮੋਟੀਵੇਸ਼ਨ ਦਿੰਦੇ ਆ, ਇਵੇਂ ਜਦੋਂ ਤੁਸੀਂ ਕਿਸੇ ਧਾਰਮਿਕ ਸਥਾਨ ਤੇ ਜਾਂਦੇ ਜਿੱਥੇ ਤੁਹਾਡੀ ਆਸਥਾ ਜੁੜੀ, ਉੱਥੇ ਜਾ ਕੇ ਤੁਹਾਨੂੰ ਬਹੁਤ ਮੋਟੀਵੇਸ਼ਨ ਮਿਲ ਜਾਂਦੀ ਹੈ, ਤੁਹਾਨੂੰ ਸਕੂਨ ਮਿਲਦਾ। ਮੇਰੇ ਸੰਦੀਪ ਜੀ ਸਾਡੇ ਗੁਰੂ ਮਹਾਰਾਜ ਹੈ ਨਿਰਮਲ ਆਸ਼ਰਮ ਕੁਟੀਆ ਬੰਗਾ, ਹਾਂਜੀ ਅਸੀਂ ਉਹਨਾਂ ਕੋਲ ਗਏ ਇੱਕ ਵਾਰੀ, ਮੈਂ ਉਦੋਂ ਸਕੂਲ ਲਈ ਪੜ੍ਹਦਾ ਸੀ ਥੋੜ੍ਹਾ, ਮੈਂ ਉਦੋਂ ਵੀ ਮੇਰੇ ਨਾ ਵਿਚਾਰ ਬਹੁਤ ਚੱਲਦੇ ਸੀ ਕਿਉਂਕਿ ਮੈਂ ਹੋਸਟਲ ਰਹਿੰਦਾ ਸੀ, ਮੇਰਾ ਮਨ ਹੁੰਦਾ ਸੀ ਮੈਂ ਘਰ ਰਹਾਂ ਮੰਮੀ ਡੈਡੀ ਕੋਲ ਆ ਕੇ, ਤੇ ਮੈਂ ਗੁਰੂ ਜੀ ਨਾਲ ਗੱਲ ਕੀਤੀ, ਮਹਾਰਾਜ ਜੀ ਨਾਲ, ਮੈਂ ਕਿਹਾ ਮਹਾਰਾਜ ਜੀ ਜਦ ਵੀ ਅਸੀਂ ਦਰਬਾਰ ਤੇ ਆਉਂਦੇ ਇੰਨੀ ਸ਼ਾਂਤੀ ਮਿਲਦੀ, ਅਥਾਹ ਸ਼ਾਂਤੀ ਮਿਲਦੀ ਆ, ਹਾਂਜੀ ਬਈ ਇਹ ਕਿੱਦਾਂ? ਤਾਂ
ਜਿਹੜੇ ਸਾਡੇ ਮਹਾਰਾਜ ਜੀ ਉਹ ਕਹਿੰਦੇ ਕਿ ਜਿੱਥੇ ਬਾਣੀ ਦਾ ਜਾਪ ਚੱਲਦਾ ਨਾ, ਹਾਂਜੀ, ਉੱਥੇ ਸ਼ਾਂਤੀ ਮਿਲਦੀ ਹੈ, ਮਨ ਨੂੰ ਟਿਕਾਓ ਮਿਲਦਾ, ਸਕੂਨ ਮਿਲਦਾ। ਬੇਸਿਕਲੀ ਤਾਂ ਅਸੀਂ ਮਨ ਨੂੰ ਟਿਕਾਉਣਾ ਨਾ, ਜਿਹੜੀ ਇਹ ਬਾਂਦਰ ਦੀ ਝਿੱਲੀ ਅੰਗਰੋਂ ਦਿਲ ਟੱਪੀ ਜਾਂਦਾ, ਮਨ ਟੱਪੀ ਜਾਂਦਾ, ਟਿਕਾਉਣਾ ਤਾਂ ਉਹਨੂੰ ਆ, ਟਿਕਾਉਣਾ ਤਾਂ ਮਨ ਨੂੰ, ਹੈ ਨਾ, ਕਿਉਂਕਿ ਵਿਚਾਰ ਹੀ ਆ ਅੰਦਰ, ਹੈ ਤਾਂ ਵਿਚਾਰਾਂ ਦੀ ਲੜਾਈ, ਹੋਰ ਕੁਛ ਵੀ ਨਹੀਂ। ਤੇ ਮੈਂ ਇੱਕ ਹੋਰ ਚੀਜ਼ ਦੇਖੀ ਸੰਦੀਪ ਜੀ ਤੁਹਾਡਾ ਸ਼ੇਅਰ ਕਰਦਾ, ਦੇਖੋ ਜੀ ਇੱਕ ਬੀਬੀ ਆਪਣੇ ਬੱਚੇ ਨੂੰ ਸਕੂਲੋਂ ਲੈ ਕੇ ਆ ਰਹੀ ਆ, ਦੇਖੋ ਸਾਡਾ ਕਲਚਰ ਹੱਲੇ ਵੀ। ਤੇ ਸੰਦੀਪ ਜੀ ਮੈਂ ਜਿੰਨੇ ਵੀ ਘਰ ਯੂਕੇ ਚ ਰਿਹਾ, ਬ੍ਰੈਡ ਫੋਰਡ ਰਿਹਾ, ਬਰਮਿੰਗਮ ਰਿਹਾ, ਕਵੈਂਟਰੀ ਆਪਣੇ ਇੱਕ ਦੋਸਤ ਦੇ ਘਰ ਗਿਆ, ਤੇ ਜਾਂ ਲੰਡਨ ਰਿਹਾ, ਹਰੇਕ ਦੇ ਘਰ ਬਾਣੀ ਚੱਲੀ ਜਾਂਦੀ ਹੈ। ਅੱਛਾ ਜੀ, ਹਰੇਕ ਨੇ ਰਸੋਈ ਵਿੱਚ ਰੇਡੀਓ ਰੱਖਿਆ, ਬਾਣੀ ਨੋਨ ਸਟੋਪ ਚੱਲ ਰਹੀ ਹੈ, ਚੱਲੀ ਜਾਂਦੀ, ਮਤਲਬ ਇੰਨਾ ਉੱਧਰ ਆਪਣੇ ਵਿਰਸੇ ਨੂੰ ਜਾਂ ਆਪਣੇ ਗੁਰੂ ਪ੍ਰਤੀ ਸ਼ਰਧਾ ਆ, ਸ਼ਰਧਾ, ਮਤਲਬ 24 ਘੰਟੇ ਨੋਨ ਸਟੋਪ ਬਾਣੀ ਚੱਲ ਰਹੀ ਰਸੋਈਆਂ 'ਚ, ਉਹਨਾਂ ਨੇ ਰੱਖਿਆ ਆ ਰੇਡੀਓ। ਤਾਂ ਮੈਂ ਇੰਨਾ ਪ੍ਰਭਾਵਿਤ ਹੋਇਆ, ਔਰ ਹੁਣ ਅਸੀਂ ਇੱਥੇ ਵੀ ਕੋਸ਼ਿਸ਼ ਕਰਾਂਗੇ ਕਿ ਹਰ ਵੇਲੇ ਸਾਡੇ ਘਰ ਵੀ ਬਾਣੀ ਚੱਲਦੀ ਰਹੇ, ਜ਼ਰੂਰੀ ਹੈ, ਕਿਉਂਕਿ ਹੈ ਤਾਂ ਸਭ ਕੁਛ ਅਕਾਲ ਪੁਰਖ ਮਹਾਰਾਜ ਦਾ ਸਿਰਜਿਆ ਹੋਇਆ। ਬੰਦੇ ਨੇ ਤਾਂ ਐਵੇਂ ਆਪਣੀ ਹੋਮੇ ਦੇ ਜਿਹੜੇ ਦਰਖਤ ਲਾ ਕੇ ਉਹਨਾਂ ਨੂੰ ਪਾਣੀ ਪਾਈ ਜਾਂਦਾ, ਹੈ ਤਾਂ ਅਕਾਲ ਪੁਰਖ ਮਹਾਰਾਜ ਦੀ ਕਿਰਪਾ ਨਾਲ ਹੀ ਹੈ ਸਾਰਾ ਕੁਛ। ਜੇ ਅਕਾਲ ਪੁਰਖ ਚਾਹਣ ਹੁਣੀ ਗ੍ਰੈਵਿਟੀ ਖਤਮ ਕਰ ਦੇਣ, ਸਾਰੇ ਨੇ ਉੱਠਦੇ ਫਿਰਨ, ਨੇਰੀਆਂ ਲਿਆਉਣਾ, ਨੇਰੀਆਂ। ਦੇਖੋ ਕਿੰਨੀ ਅੱਛੀ ਤਸਵੀਰ ਹੈ, ਇੱਕ ਮਾਂ ਆਪਣੀ ਬੇਟੀ ਨੂੰ ਸਕੂਲ ਤੋਂ ਲੈ ਕੇ ਆ ਰਹੀ ਹੈ, ਇਹ ਮੋਹ ਦੀਆਂ ਤੰਦਾਂ, ਮੋਹ ਦੀਆਂ ਤੰਦਾਂ, ਮਾਂ ਤੋਂ ਵੱਡਾ ਵੀ ਕੋਈ ਨਹੀਂ ਜੀ ਸਮਾਜ ਦੁਨੀਆਂ ਤੇ। ਸੰਦੀਪ ਜੀ ਤੁਸੀਂ ਮਾਂ ਬਾਰੇ ਕੁਝ? ਯੂਕੇ ਵਾਲੇ ਆਨਲਾਈਨ ਕਹਿੰਦੇ ਸ਼ਾਰਟਕਟ ਟੂ ਚੰਡੀਗੜ੍ਹ ਰੂਟ, ਕੌਣ ਕਹਿੰਦੇ? ਲੱਕੀ, ਲੱਕੀ, ਲੱਕੀ ਮਲੈਤ ਜੀ, ਇਹ ਆਪਣੇ ਵੱਡੇ ਭਰਾ ਲੰਡਨ, ਅਸੀਂ ਇਹਨਾਂ ਕੋਲ ਰਹੇ ਹਾਂ, ਇਹਨਾਂ ਦੀ ਮੈਂ ਮਿਸਿਸ ਦੀ ਗੱਲ ਕਰ ਰਿਹਾ ਸੀ ਤੁਹਾਡੇ ਨਾਲ। ਅੱਛਾ, ਇਹਨਾਂ ਦੀ ਗੱਲ ਤੁਸੀਂ ਕਰਦੇ? ਅਮਨ ਭਾਬੀ ਸਾਡੇ ਬਹੁਤ ਸਤਿਕਾਰਯੋਗ, ਅਸੀਂ ਇਹਨਾਂ ਕੋਲ ਰਹੇ ਹਾਂ ਜੀ। ਊਂ ਤਾਂ ਲੋਕੀ ਉੱਥੇ ਆਪਣਾ ਵੀ ਨਹੀਂ ਪੁੱਛਦਾ, ਇਹਨਾਂ ਦੇ ਮਿਸਿਸ ਨੇ ਇੰਨੀ ਸਾਡੀ ਸੇਵਾ ਕੀਤੀ, ਕਹਿੰਦੇ ਕਿ ਭਾਜੀ ਆਟਾ ਉਦੋਂ ਹੀ ਗੁੰਨਣਾ ਜਦ ਤੁਹਾਡਾ ਮੂੰਹ ਹੋਏ ਰੋਟੀ ਖਾਣ ਦਾ। ਤੁਸੀਂ ਪਹਿਲਾਂ ਹੀ ਗੱਲ ਕਰਦੇ? ਹਾਂ, ਪਹਿਲਾਂ ਹੀ ਗੱਲ ਕਰਦੇ ਸੀ। ਜਿਹੜਾ ਬੰਦਾ ਤਾਰੀਫ ਦੇ ਕਾਬਲ ਹੈ ਉਹਦੀ ਤਾਰੀਫ ਹੋਣੀ ਚਾਹੀਦੀ ਹੈ ਜੀ। ਤਾਂ ਸਾਡੀ ਵੱਡੀ ਭੈਣ ਆ, ਬਹੁਤ ਬਹੁਤ ਸ਼ੁਕਰੀਆ, ਪਿੱਛੋਂ ਗੋਲੜੋ ਤੋਂ, ਪਿੰਡ ਭੰਗਲਾਂ ਤੋਂ, ਬਹੁਤ ਬਹੁਤ ਸ਼ੁਕਰੀਆ। ਹੁਣ ਦੁਆਰ ਤੇ ਜਾ ਕੇ ਸੇਵਾ ਕਰਾਵਾਂਗੇ, ਤਾਰੀਫਾਂ ਕਰਾਂਗੇ ਤਾਂ ਅਗਲੀ ਵਾਰ ਜਾ ਕੇ ਸੇਵਾ ਹੋਊਗੀ। ਨਹੀਂ, ਜਿਹੜੇ ਬੰਦੇ ਹੀਰੇ ਆ ਉਹ ਹੀਰੇ ਆ ਜੀ, ਉਹਨਾਂ ਨੂੰ ਤਰਾਸ਼ਣ ਦੀ ਲੋੜ ਨਹੀਂ। ਸਰਕਾਰੀ ਸਕੂਲ, ਸਰਕਾਰੀ ਸਕੂਲ ਨਵਾਂ ਸ਼ਹਿਰ ਸ਼ੇਅਰ ਕਰ ਦਿਓ। ਸੰਦੀਪ ਜੀ ਤੁਸੀਂ ਜਗਦੀਪ ਰੰਧਾਵਾ ਨੂੰ ਸੁਣਦੇ ਆ? ਛੁੱਟੀ ਹੋ ਗਈ। ਜਗਦੀਪ ਰੰਧਾਵਾ ਕੀ ਦੇਖਿਆ? ਹਾਂਜੀ, ਸ਼ੇਅਰ ਕਰ ਦਿਓ, ਸ਼ੇਅਰ ਵਾਲੀ ਨੇਰੀਆਂ ਲਿਆ ਦਿਓ ਵੀਰੇ, ਸ਼ੇਅਰ ਕਰ ਦਿਓ ਸ਼ੇਅਰ। ਤਾਂ ਲਓ ਜੀ, ਸਰਕਾਰੀ ਸਕੂਲ ਛੁੱਟੀ ਹੋ ਗਈ ਆ। ਇੱਕ ਆਪਣੇ ਇੱਥੇ ਤੁਸੀਂ ਦੇਖੋ, ਫੋਨ ਨਹੀਂ ਬੰਦੇ ਛੱਡਦੇ ਨਾ, ਮੋਟਰਸਾਈਕਲ ਚਲਾ ਰਹੇ, ਹੁਣ ਮੀਂਹ ਪੈ ਰਿਹਾ ਹੋਵੇ, ਬਾਅਦ 'ਚ ਕਹਿਣਾ ਉਹ ਗਿੱਲਾ ਹੋ ਗਿਆ ਯਾਰ, ਇਹਦਾ ਫੋਨ ਕਿਉਂ ਚੱਕਿਆ ਮੈਂ, ਪਹਿਲਾਂ ਛੱਡਣਾ। ਸੰਦੀਪ ਜੀ ਤੁਸੀਂ ਸਕੂਲ ਜਾਂਦੇ ਸੀ ਤਾਂ ਮੋਟਰਸਾਈਕਲ ਜਾ ਸਕਦੇ ਸੀ ਉਹਨਾਂ ਦਿਨਾਂ 'ਚ? ਨਹੀਂ ਨਹੀਂ ਨਹੀਂ, ਹੈ ਨਾ, ਸਕੂਲ ਵਾਲੇ ਡੰਡਾ ਪਰੇਡ ਕਰ ਦਿੰਦੇ ਸੀ, ਸਾਈਕਲ ਮਸੀ ਲੱਗ ਜਾਂਦੇ ਸੀ। ਹਾਂ, ਆਹ ਦੇਖੋ ਰਿਕਸ਼ੇ ਵਾਲੇ ਨੂੰ ਸਲਾਮ ਬਣਦੀ ਕਿ ਨਹੀਂ, ਦੇਖੋ ਇਹਨੇ ਮੀਂਹ 'ਚ ਵੀ। ਅੱਛਾ ਸੰਦੀਪ ਜੀ, ਕੁੰਡੀ ਸਾਹਿਬ ਕਿੱਦਾਂ ਲੱਗੇ ਤੁਹਾਨੂੰ? ਕੁੰਡੀ ਸਾਹਿਬ ਬਹੁਤ ਘੈਂਟ ਸੀਗੇ, ਕੁੰਡੀ ਤਾਂ ਬੜਾ ਤੁਹਾਡੇ ਗੁੱਡ ਸੀਗਾ, ਕੀ ਤਾਂ ਬੜਾ ਤੁਹਾਡਾ, ਉਹ ਹੁਣ ਇੰਡੀਆ ਆ ਗਏ ਆ, ਕੀ ਤਾਂ ਦੋ ਤਿੰਨ ਵੀਡੀਓਸ ਹੋਰ ਕਰਨੀਆਂ ਕੁੰਡੀ ਸਾਹਿਬ ਨੇ, ਕੁੰਡੀ ਸਾਹਿਬ ਵੀ ਰੇਲਵੇ ਰੋਡ ਵਾਲੇ ਜਾਣਕਾਰੀ ਦਊਗੇ। ਦੈਟਸ ਨਾਈਸ, ਦੈਟਸ ਵੈਰੀ ਨਾਈਸ। ਦੱਸੋ ਹੁਣ ਕੀ ਦਿਖਾਈਏ, ਮੈਂ ਇਕੱਲਾ ਹੀ ਬੋਲ ਰਿਹਾ ਜੀ, ਤਾਂ ਮੈਨੂੰ ਤਾਂ ਕਈ ਵੇਲੇ ਲੋਕ ਪੁੱਛਦੇ ਆ ਕਿ ਤੁਹਾਡਾ ਕਿਹੜਾ ਬਟਨ ਨੱਪ ਹੋ ਜਾਂਦਾ ਜਦੋਂ ਆਨ ਹੋ ਜਾਂਦੇ ਆ, ਤਾਂ ਮੈਂ ਕੀ ਕਰਾਂ ਜਦ ਮੈਨੂੰ ਕੋਈ ਸਹਾਰਾ ਹੀ ਨਹੀਂ ਮਿਲਦਾ, ਕੋਈ ਸਾਹ ਹੀ ਨਹੀਂ ਦਵਾਉਂਦਾ। ਸੰਦੀਪ ਜੀ ਕੁਛ ਕਰੋ ਕੰਟਰੀਬਿਊਟ। ਦੇ ਭਾਜੀ ਦਵਾਓਗੇ ਸਾਹ? ਵੀਰੇ ਜੀ ਕੁਛ ਕਮੈਂਟਸ ਹੀ ਲੈ ਲਓ। ਸੰਦੀਪ ਜੀ, ਜਿਵੇਂ ਮੌਸਮ ਹੁਣ ਚੇਂਜ ਹੋ ਰਿਹਾ, ਹਾਂਜੀ, ਤੇ ਜ਼ੁਕਾਮ ਦੀ ਦੋ ਸ਼ਿਕਾਇਤ ਬਹੁਤ ਆ ਰਹੀ ਹੈ, ਉਹਦੇ ਬਾਰੇ ਦੱਸੋ। ਵੈਦ ਜੀ, ਦਰਸ਼ਕਾਂ ਨੂੰ ਸਵਾਲ ਆਇਆ ਵੈਦ ਜੀ ਕਿ ਮੌਸਮ ਚੇਂਜ ਹੋਣ ਨਾਲ ਸਾਡੇ ਨੱਕ ਦੇ ਟਿਸ਼ੂ ਜਿਹੜੇ ਭਾਰੇ ਭਾਰੇ ਹੋ ਜਾਂਦੇ ਆ, ਇਹ ਟਿਸ਼ੂ ਕਿਵੇਂ ਅਸੀਂ ਹਲਕੇ ਕਰ ਸਕਦੇ ਹਾਂ? ਸੂਰੀ ਸਾਹਿਬ, ਦਰਸ਼ਕਾਂ ਦਾ ਨਹੀਂ ਹੈ ਸਵਾਲ, ਤੁਹਾਡੇ ਸੀਗਾ। ਚਲੋ ਦੱਸੋ, ਦੱਸੋ ਜੀ ਸੰਦੀਪ ਜੀ, ਸੰਦੀਪ ਜੀ ਦੱਸੋ। ਸੰਦੀਪ ਜੀ ਤਾਂ ਇਉਂ ਸ਼ਾਈ ਕਰ ਰਹੇ ਆ ਜਿਵੇਂ ਅਸੀਂ ਇਹਨਾਂ ਨੂੰ ਸ਼ਗਨ ਤੇ ਲੈ ਕੇ ਜਾਣਾ ਹੁੰਦਾ। ਦੱਸੋ ਵੈਦ ਜੀ। ਸੰਦੀਪ ਜੀ, ਅੱਜ ਤੁਹਾਨੂੰ ਫੋਨ ਬਹੁਤ ਆਣੇ ਆ ਕਿ ਅੱਜ ਤੂੰ ਸਾਹਿਬ ਨਾਲ ਘੁੰਮਦਾ ਸੀ? ਅੱਛਾ, ਮੈਂ ਨਾ ਇੱਕ ਦਿਨ ਸੰਦੀਪ ਜੀ ਇੱਥੇ ਵੀਡੀਓ ਬਣਾ ਕੇ ਜਾਣੀ ਆ। ਸੰਦੀਪ, ਚਲੋ ਸਾਡਾ ਭਰਾ ਆ ਸੰਦੀਪ ਭਾਜੀ, ਆ ਇੱਥੇ ਵਿਜੇ ਦਿਖਾਓ, ਨਵੇਂ ਸ਼ਹਿਰ ਦੀ ਸਭ ਤੋਂ ਸੋਹਣੀ ਜਗ੍ਹਾ ਆ, ਮੈਂ ਵੀਡੀਓ ਬਣਾ ਕੇ ਜਾਣੀ, ਮੈਂ ਇੱਕ ਦਿਨ ਇੱਥੇ ਆਉਣਾ ਵੀ ਆ, ਸਪੈਸ਼ਲ 1.5 ਮਿੰਟ ਦੀ ਬਣਾ ਕੇ ਜਾਊਂਗਾ, ਹੁਣ ਜਿਹੜੇ ਸਾਡੇ ਲਾਈਵ ਦੇਖ ਰਹੇ ਸ਼ਾਇਦ ਉਹਨਾਂ ਨੇ ਪਹਿਲੀ ਬਣਾ ਜਾਣੀ ਆ, ਬਟ ਐਨੀਵੇ ਇਹ ਨਵੇਂ ਸ਼ਹਿਰ ਦੀ ਸਭ ਤੋਂ ਖੂਬਸੂਰਤ ਜਗ੍ਹਾ ਹੈ ਜੀ, ਤੁਸੀਂ ਇੱਥੇ ਕੁਛ ਵੀ ਰੱਖ ਸਕਦੇ ਹੋ, ਕਿਸੇ ਲਈ ਡੋਨੇਟ ਕਰ ਸਕਦੇ ਹੋ, ਕੋਈ ਇੱਥੋਂ ਕੁਝ ਵੀ ਲਿਜਾ ਸਕਦਾ, ਕੋਈ ਲੈਣ ਦੇਣ ਦਾ ਪੈਸਾ ਨਹੀਂ ਆ, ਕੋਈ ਵਿੱਚ ਦਲਾਲੀ ਨਹੀਂ ਆ। ਅੱਛਾ, ਜਿਹੜਾ ਆਹ ਬਣਿਆ? ਹਾਂ, ਇੱਥੇ ਮੈਂ ਵੀ ਬਣਾਉਣਾ, ਮੈਂ ਕੱਢ ਰਿਹਾ ਕੁਛ ਨਵੇਂ ਕੱਪੜੇ, ਕੁਝ ਕੁ ਬਿਲਕੁਲ ਨਵੇਂ ਕੱਪੜੇ, ਕੁਝ ਇੱਕ ਦੋ ਕੁ ਵਾਰੀ ਪਾਏ, ਕੁਝ ਸ਼ੂਜ਼ ਇੱਥੇ ਰੱਖ ਕੇ ਜਾਣੇ, ਤਾਂ ਜਿਹਨੂੰ ਜ਼ਰੂਰਤ ਆ ਉਹ ਇੱਥੋਂ ਲਿਜਾ ਸਕਦਾ। ਨਵੇਂ ਸ਼ਹਿਰ ਦੀ ਸਭ ਤੋਂ ਖੂਬਸੂਰਤ ਜਗ੍ਹਾ ਇਹੀ ਆ, ਕਿਉਂਕਿ ਇੱਥੇ ਕੋਈ ਜਾਤ ਪਾਤ ਨਹੀਂ, ਕੋਈ ਡਿਸਕ੍ਰਿਮੀਨੇਸ਼ਨ ਨਹੀਂ, ਜਿਹਨੂੰ ਚੋ ਚੰਗਾ ਲੱਗਦਾ ਰੱਖ ਜਾਵੇ,
ਜਿਹਨੂੰ ਜੋ ਚੰਗਾ ਲੱਗਦਾ ਲੈ ਜੀ। ਫਰਮਾਇਸ਼ ਤੇ ਖਾਲਸਾ ਸਕੂਲ ਦੇਖ ਲਓ ਲੱਕੀ ਜੀ, ਲੱਕੀ ਮਲੈਤ ਜੀ ਇੱਥੇ ਹੀ ਪੜ੍ਹੇ ਆ ਜੀ। ਦੇਖੋ ਮੁੰਡੇ ਇਸ ਸਕੂਲ ਤੋਂ ਪੜ੍ਹ ਕੇ ਮੁੰਡੇ ਨੇ ਯੂਕੇ ਵਿੱਚ ਧੁੰਮਾਂ ਪਾਈਆਂ ਹੋਈਆਂ। ਤੇ ਮੈਂ ਲੱਕੀ ਭਾਜੀ ਨਾਲ ਵੀਡੀਓ ਇੱਕ ਸ਼ੂਟ ਕੀਤੀ ਸੀ, ਪਾਉਣੀ ਸੀ ਐ ਭਾਜੀ। ਹਾਂਜੀ ਸੰਦੀਪ ਜੀ, ਉਹ ਕਹਿੰਦਾ ਯਾਰ ਪਾਈ ਨਾ। ਮੈਂ ਕੱਲ੍ਹ ਕਹਿੰਦਾ ਪਹਿਲੀ ਤੇਰੇ ਤਿੰਨ ਚਾਰ ਲਾਈਵ ਦੇਖ ਕੇ ਮੈਂ 2 ਮਹੀਨੇ ਲਈ ਬੋਕੇ ਆ। ਲੋਕੀ ਕਹਿੰਦੇ ਸਾਡੇ ਨਿਆਣੇ ਆ ਰਹੇ ਸਾਂਭ ਲਈ, ਕੋਈ ਹੋਰ ਰਿਸ਼ਤੇਦਾਰ ਕਹਿੰਦੇ ਸਾਡੇ ਨਿਆਣੇ ਆ ਰਹੇ ਸਾਂਭ ਲਈ, ਕਹਿੰਦਾ ਹੁਣ 2 ਮਹੀਨੇ ਵੇਟ ਕਰ ਲਓ ਮੇਰੀ ਵੀਡੀਓ ਪਾਈ ਉਹਦਾ। ਕਿਉਂਕਿ ਉਹਦੇ ਵਿੱਚ ਆਪਾਂ ਜੇ ਦੱਸਿਆ ਕਿ ਬੰਦੇ ਨੇ ਮਿਹਨਤ ਕੀਤੀ ਆ, ਕਹਿੰਦਾ ਲੋਕ ਕਹਿੰਦੇ ਤੂੰ ਤਾਂ ਸੈੱਟ ਹੀ ਬਹੁਤ ਆ, ਤੇਰਾ ਤਾਂ ਕੰਮ ਕਾਰ ਹੀ ਬਹੁਤ ਆ, ਸਾਡੇ ਜਵਾਕ ਆ ਰਹੇ 2 ਮਹੀਨੇ ਸਾਂਭ। ਤਾਂ ਉਹ ਕਹਿੰਦਾ ਹੁਣ ਮੈਂ 2 ਮਹੀਨੇ ਲਈ ਹਲੇ ਬੁੱਕ ਆ, ਜਦੋਂ ਫਰੀ ਹੋਊਗਾ ਤਾਂ ਫਿਰ ਵੀਡੀਓ ਪਾ ਦਈਏ। ਤਾਂ ਇਹ ਜੀ ਸਾਡਾ ਚੰਡੀਗੜ੍ਹ ਰੂਟ, ਜੇ ਅਸੀਂ ਬ੍ਰੇਕ ਨਾ ਲਾਈਏ ਤਾਂ ਅਸੀਂ ਅੱਗੇ ਤਿਲਕ ਤੇ ਚੰਡੀਗੜ੍ਹ ਪਹੁੰਚ ਜਾਣਾ। ਜੀਵਨ ਜੀ ਕਹਿ ਰਹੇ ਕਿ ਗੋਰਾ ਤਾਂ ਮੂਗਰੀ ਵੇਚ ਰਿਹਾ ਜੀ, ਅਸੀਂ ਕੰਮ ਕਰ ਲੱਗੇ ਸੰਗ ਦੇ। ਹਾਂ ਆਓ, ਮੈਂ ਤਾਂ ਕਹਿੰਦਾ ਯੂਨੀਅਨ ਬਣਾਈ ਆਪਾਂ, ਰੇੜੀਆਂ ਪਾਈਏ 4-5 ਸਾੜੀਆਂ ਰਲ ਕੇ, ਦੇਖੋ ਪ੍ਰੋਬਲਮ ਕੀ ਆ, ਹੌਲੀ ਹੌਲੀ ਦੁਕਾਨ ਪੈ ਜਾਊਗੀ, ਗੱਲ ਟੇਸਟ ਤੇ ਮੁੱਕਦੀ ਆ। ਪਰ ਇੱਥੇ ਰੇੜੀ ਲਾਉਣ ਲੱਗੇ ਵੀ ਮੁਸ਼ਕਿਲ ਆ ਰਹੀ ਆ ਮੈਨੂੰ ਜੋ ਪਤਾ ਲੱਗਿਆ, ਉਹ ਵੀ ਅਸੀਂ ਮੈਂ ਪਹਿਲਾਂ ਵੀ ਕਿਹਾ ਸੀ ਉਸ ਚੀਜ਼ ਨੂੰ ਉਜਾਗਰ ਕਰਾਂਗੇ, ਬਟ ਪ੍ਰੋਬਲਮ ਇਸ ਦਿਸ ਕੇ ਕੋਈ ਮੋਰਿਆ ਕਿ ਬੋਲਣਾ ਹੀ ਨਹੀਂ ਚਾਹੁੰਦਾ। ਸੰਦੀਪ ਜੀ ਤੁਹਾਨੂੰ ਇੱਕ ਹੋਰ ਹਾਸੇ ਵਾਲੀ ਗੱਲ ਦੱਸਦਾ, ਆ ਜਿੰਨੇ ਸਾਡੀ ਫੈਮਿਲੀ ਦੇਖ ਰਹੀ ਉਹ ਵੀ ਸੁਣੇ। ਸਾਨੂੰ ਵੀ ਸੰਦੀਪ ਜੀ ਇੱਕ ਦਿਨ ਇੱਕ ਬੰਦੇ ਦਾ ਫੋਨ ਆਇਆ, ਲਾਈਵ ਹੀ ਕਰ ਰਹੇ ਸੀ, 8-9 ਮਿਸ ਕਾਲ ਆਈਆਂ। ਸੁਣੀਓ ਤੁਸੀਂ ਮੇਰੇ ਵੀਰ ਭੈਣ ਭਰਾ, ਪਹਿਲਾਂ ਨਾਲ ਦਿਨ ਬਾਰਿਸ਼ ਵੀ ਦੇਖਦੇ ਹੋ ਤਾਂ ਦੇਖੋ, ਜਿਹੜੇ ਬੰਦੇ ਕੋਲ ਜੋ ਐਕਸਪੀਰੀਅੰਸ ਹੁੰਦਾ ਉਹ ਤਾਂ ਉਹੀ ਗੱਲ ਕਰਦਾ ਨਾ। ਹੁਣ ਮੈਨੂੰ ਬੰਦੇ ਦੀ ਕਾਲ ਆਈ, ਸੰਦੀਪ ਜੀ ਮੈਂ ਲਾਈਵ ਤੋਂ ਬਾਅਦ ਉਹਨੂੰ ਉਸੇ ਵੇਲੇ ਫੋਨ ਪਿੱਕ ਕੀਤਾ, ਮੈਂ ਕਿਹਾ ਦੱਸੋ, ਮੈਂ ਕਿਹਾ ਉਸ ਦਾ ਕੋਈ ਐਮਰਜੈਂਸੀ ਹੋਵੇ। ਹਾਂਜੀ। ਕਹਿੰਦਾ ਯਾਰ ਭਾਜੀ ਮੇਰਾ ਭਰਾ ਨਾ ਨਸ਼ੇ ਬਹੁਤ ਕਰਦਾ। ਮੈਂ ਕਿਹਾ ਜੀ ਉਹਨੂੰ ਫਿਰ ਨਸ਼ਾ ਛੱਡੋ ਕੇਂਦਰ ਛੱਡ ਦਿਓ। ਕਹਿੰਦਾ ਨਹੀਂ ਸਾਨੂੰ ਪਤਾ ਕਿਹੜਾ ਬੰਦਾ ਕਰਦਾ, ਉਹਨੂੰ ਨਸ਼ਾ ਪ੍ਰੋਵਾਈਡ ਕਰਦਾ, ਤੁਸੀਂ ਵੀਡੀਓ ਕਰਨੀ। ਮੈਂ ਕਿਹਾ ਆਓ ਵੀਰ ਜੀ, ਜੀ ਸੱਦ ਗਿਆ ਉਹ ਤੁਹਾਡੇ ਨਾਲ ਚੱਲਦੇ ਆ। ਕਹਿੰਦਾ ਮੈਂ ਨਹੀਂ ਆਣਾ, ਮੈਂ ਦੁਸ਼ਮਣੀ ਨਹੀਂ ਬਣੀ। ਅੱਛਾ ਤੁਸੀਂ ਪਾ ਲਓ, ਤੁਸੀਂ ਜਾਓ। ਮੈਂ ਕਿਹਾ ਯਾਰ ਹੱਦ ਹੈ ਭਰਾ ਤੇਰਾ, ਤੈਨੂੰ ਉਹਦੇ ਲਈ ਵੀ ਮੇਰਾ ਮੋਢਾ ਚਾਹੀਦਾ। ਹਾਂਜੀ, ਮਤਲਬ ਤੁਹਾਡਾ ਬ੍ਰਦਰ ਨਸ਼ਾ ਕਰ ਰਿਹਾ, ਤੁਹਾਨੂੰ ਪਤਾ ਕੌਣ ਕਰਵਾ ਰਿਹਾ, ਉਹਦੇ ਲਈ ਮੈਂ ਹੀ ਜਾਵਾਂ, ਮੈਂ ਹੀ ਖਬਰ ਕਰਾਂ, ਮੈਂ ਹੀ ਉਹਨੇ ਲੜਾਂ। ਕਿਉਂ? ਕਿਉਂਕਿ ਉਹਨੇ ਦੁਸ਼ਮਣੀ ਨਹੀਂ ਬਣੀ, ਦੁਸ਼ਮਣੀ ਮੈਂ ਪਾਵਾਂ। ਤਾਂ ਏਦਾਂ ਨਹੀਂ ਹੁੰਦੀ। ਮੈਂ ਜਿੰਨੇ ਸਾਡੇ ਵੀਰ ਭੈਣ ਭਰਾ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਤੁਹਾਡੀ ਕੋਈ ਵੀ ਅੜਚਣ ਹੁੰਦੀ, ਕੋਈ ਵੀ ਪ੍ਰੋਬਲਮ ਹੁੰਦੀ ਆ, ਅਸੀਂ ਮਦਦ ਕਰ ਸਕਦੇ, ਪਰ ਤੁਹਾਨੂੰ ਆਪਣੀ ਲੜਾਈ ਤਾਂ ਆਪ ਹੀ ਲੜਨੀ ਪਊਗੀ, ਘੱਟੋ ਘੱਟ ਫੈਮਿਲੀ ਲਈ ਤਾਂ ਅੱਗੇ ਆਉਣਾ ਪੈਣਾ ਹੈ ਨਾ। ਹੁਣ ਉਹਦੇ 'ਚ ਤੁਸੀਂ ਮੈਨੂੰ ਇਹ ਜਵਾਬ ਦੇ ਰਹੇ ਹੋ ਕਿ ਮੈਂ ਵੈਰ ਨਹੀਂ ਪਾ ਸਕਦਾ, ਤਾਂ ਮੇਰੇ ਕਿਹੜਾ ਮਾਂ ਪਿਓ ਨੇ ਇਹੀ ਕਿਹਾ ਕਿ ਤੋਰੇ ਕੇ ਜਾ ਪੁੱਤ ਲੜਾਈ ਲੜਿਆ ਲੱਗੇ ਲੁੱਕਰ। ਸਮਾਜ ਰਲ ਕੇ ਸੁਧਰਨਾ, ਜੇ ਤੁਸੀਂ ਆਪਣੇ ਭਰਾ ਲਈ ਸਟੈਂਡ ਨਹੀਂ ਲਓਗੇ ਹਾਂਜੀ, ਤਾਂ ਫਿਰ ਕੋਈ ਹੋਰ ਕਿਵੇਂ ਲਊਗਾ ਸਟੈਂਡ। ਔਰ ਬੜੀਆਂ ਕਈ ਵੇਲੇ ਨਿਊਜ਼ ਆਪਾਂ ਸੰਦੀਪ ਜੀ ਪਾਈ ਦੀਆਂ ਵੀ ਨਹੀਂ, ਲੋਕਾਂ ਦੇ ਕੰਮ ਫੋਨ ਤੇ ਹੀ ਹੋ ਜਾਂਦੇ ਆ, ਉਹ ਆਪਾਂ ਛੋਟੀਆਂ ਮੋਟੀਆਂ ਨਿਊਜ਼ ਪਾਈ ਦੀ ਵੀ ਨਹੀਂ, ਕਿਉਂਕਿ ਅਸੀਂ ਹਮੇਸ਼ਾ ਕੋਸ਼ਿਸ਼ ਕਰੀਦੀ ਆ ਕਿ ਘਰ ਦਾ ਮਸਲੇ ਲੋਕਾਂ ਦੇ ਨਾਂ ਲੈ ਕੇ ਆਈਏ, ਪਰ ਕਈ ਵੇਲੇ ਲੋਕ ਫੋਨ ਹੀ ਇੰਨਾ ਕਰਦੇ ਆ ਕਿ ਅਸੀਂ ਆਉਣਾ ਚਾਹੁੰਦੇ ਫਿਰ ਮਜਬੂਰੀ ਵਸ਼ਾ। ਦੇਖੋ ਸਾਡੀਆਂ ਭੈਣਾਂ ਕਿੰਨੀ ਮਿਹਨਤ ਕਰੀ ਦਿਖਾਵੇ, ਜੇ ਛੋਟੀਆਂ ਛੋਟੀਆਂ ਬੱਚੀਆਂ, ਔਰ ਤੁਸੀਂ ਕਿੰਨੀ ਮਿਹਨਤ ਨਾਲ ਆਪਣੇ ITI ਤੋਂ ਘਰ ਜਾ ਰਹੇ, ਇੱਥੋਂ ਕੋਈ ਨਾ ਕੋਈ ਗੁਣ ਸਿੱਖਣ ਆਉਂਦੇ ਆ ਜ਼ਿੰਦਗੀ ਵਿੱਚ। ਜਾਂਦੇ ਜਾਂਦੇ ਇੱਕ ਵਾਰੀ ਦੱਸ ਦਿਓ ਜਿਹੜਾ ਉਪਾਅ ਕੋਈ, ਕੈਮਰਾ ਤੁਸੀਂ ਇੱਧਰ ਨਾ ਕਰੋ, ਕੈਮਰਾ ਨਾ ਕਰੋ ਫਿਰ ਸੰਗ ਜਾਂਦਾ ਮੁੰਡਾ ਜੀ। ਤੁਸੀਂ ਮੀਂਹ ਦੇਖੋ ਕਿੰਨਾ ਤੇਜ਼ ਆ। ਹਾਂਜੀ ਸੰਦੀਪ ਜੀ ਬੋਲੋ। ਇਹ ਚੱਕ ਜ਼ੁਕਾਮ ਦਾ ਜਿੱਦਾਂ ਹੁਣ ਮੌਸਮ ਆ, ਥੋੜਾ ਆਪਣਾ ਵਿਚਾਰ ਰੱਖੋ, ਹਵਾ ਨਾ ਲੱਗੇ ਸਿਰ ਨੂੰ। ਅੱਛਾ, ਸਰੋਂ ਦੇ ਤੇਲ ਚ ਕਪੂਰ ਪਾ ਕੇ ਨੱਕ ਚ ਲਾਓ ਸਵੇਰੇ ਰੋਜ਼। ਤੇ ਧੁੰਨੀ ਚ ਵੀ ਲਾਉਣ ਨਾਲ ਕੀ ਫਾਇਦਾ ਹੁੰਦਾ? ਹਾਂਜੀ ਧੁੰਨੀ ਚ ਵੀ ਤੇਲ, ਸੰਦੀਪ ਜੀ ਸੰਗ ਰਹੇ ਆ ਤਾਂ ਏਦਾਂ ਕਰਦਾ, ਇਹਨਾਂ ਤੋਂ ਵੈਦ ਵਾਲੇ ਸਾਰੇ ਗੁਣ ਮੈਂ ਲੈ ਲੈਣਾ, ਤੇ ਮੈਂ ਅੱਗੇ ਤੋਂ ਲੋਕਾਂ ਦੇ ਸਵਾਲਾਂ ਦੇ ਜਵਾਬ ਦਊਂਗਾ, ਤੇ ਫਿਰ ਮੈਂ ਆਪਣੀ ਦੁਕਾਨ ਵੀ ਖੋਲੂਗਾ। ਸੰਦੀਪ ਜੀ ਕਮੈਂਟ ਹੀ ਪੜ ਰਹੇ ਆ। ਤੇ ਇੱਕ ਚੀਜ਼ ਮੈਂ ਹੋਰ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਆਪਾਂ ਵੀਡੀਓ ਇੱਥੇ ਰੈਪ ਅਪ ਕਰ ਦੇਣਾ, ਸੁਵੇਜੀ ਮੇਰੇ ਮਾੜਾ ਕੈਮਰਾ ਘੁਮਾ ਦਿਓ ਬੱਚਿਆਂ ਨੂੰ ਦਿਖਾ ਕੇ। ਮੈਂ ਇਹ ਬੇਨਤੀ ਕਰਨੀ ਚਾਹੂੰਗਾ ਕਿ ਤੁਸੀਂ ਕੋਈ ਵੀ ਵੀਡੀਓ ਦੇਖਦੇ ਆ ਇੰਸਟਾ ਤੇ ਫੇਸਬੁੱਕ ਤੇ, ਪਹਿਲਾਂ ਵੈਰੀਫਾਈ ਕਰਿਆ ਕਰੋ, ਉਸ ਤੋਂ ਬਾਅਦ ਹੀ ਕਿਸੇ ਚੀਜ਼ ਨੂੰ ਸੀਰੀਅਸਲੀ ਲਿਆ ਕਰੋ, ਕਿਉਂਕਿ ਤੁਹਾਨੂੰ ਐਡਵਰਟੀਜ਼ਮੈਂਟ ਦੇ ਮਤਲਬ ਤੁਸੀਂ ਕਈ ਵੇਲੇ ਕਿਸੇ ਇਨਫਲੂਐਂਸਰ ਤੋਂ ਪ੍ਰਭਾਵਿਤ ਹੁੰਦੇ ਆ, ਤੁਹਾਨੂੰ ਇੱਦਾਂ ਲੱਗਦਾ ਕਿ ਯਾਰ ਇਹ ਇਹ ਚੀਜ਼ ਖਰੀਦ ਰਿਹਾ, ਇਸ ਚੀਜ਼ ਦੀ ਪ੍ਰਮੋਸ਼ਨ ਕਰ ਰਿਹਾ, ਤਾਂ ਸ਼ਾਇਦ ਇਹ ਚੀਜ਼ ਵਧੀਆ ਹੀ ਹੋਏਗੀ। ਨਹੀਂ, ਚੀਜ਼ ਨੂੰ ਵੈਰੀਫਾਈ ਕਰਿਆ ਕਰੋ, ਉਸ ਤੋਂ ਬਾਅਦ ਹੀ ਉਸ ਚੀਜ਼ ਨੂੰ ਖਰੀਦਣ ਦੀ ਕੋਸ਼ਿਸ਼ ਕਰੋ ਜਾਂ ਇਨਵੈਸਟ ਕਰਨ ਦੀ ਕੋਸ਼ਿਸ਼ ਕਰੋ, ਇਹ ਨਾ ਹੋਵੇ ਕਿ ਤੁਹਾਡੇ ਨਾਲ ਕੋਈ ਧੋਖਾਧੜੀ ਹੋ ਜਾਵੇ। ਇਸ ਕਰਕੇ ਹਰੇਕ ਚੀਜ਼ ਨੂੰ ਵੈਰੀਫਾਈ ਕੇਅਰਫੁਲੀ ਚੈੱਕ ਕਰਕੇ ਉਸ ਤੋਂ ਬਾਅਦ ਹੀ ਕਿਸੇ ਚੀਜ਼ ਨੂੰ ਖਰੀਦੋ ਜਾਂ ਕਿਸੇ ਚੀਜ਼ ਲਈ ਆਪਣੀ ਇਨਵੈਸਟਮੈਂਟ ਲਾਓ, ਕਿਉਂਕਿ
ਅਸੀਂ ਵੀ ਕਮਰਸ਼ੀਅਲਸ ਕਰੀਦੀਆਂ, ਮੈਂ ਇਹ ਨਹੀਂ ਕਹਿੰਦਾ ਅਸੀਂ ਨਹੀਂ ਕਰਦੇ ਕਿਉਂਕਿ ਸਾਡਾ ਖਰਚਾ ਹੀ ਉੱਥੋਂ ਤੁਰਦਾ, ਗੱਡੀ 'ਚ ਤੇਲ ਹੀ ਉੱਥੋਂ ਪੈਂਦਾ, ਕਮਰਸ਼ੀਅਲ ਕਰਨੀਆਂ ਪੈਂਦੀਆਂ, ਪਰ ਫਿਰ ਵੀ ਤੁਸੀਂ ਵੈਰੀਫਾਈ ਜ਼ਰੂਰ ਕਰਿਆ ਕਰੋ ਹਰ ਚੀਜ਼ ਨੂੰ, ਤੁਹਾਡਾ ਵੈਰੀਫਾਈ ਕਰਨਾ ਲਾਈਕ ਕਰਕੇ, ਹਾਂ ਕਿਤੇ ਤੁਹਾਡੇ ਨਾਲ ਕੋਈ ਧੋਖਾ ਧੜੀ ਨਾ ਹੋ ਜਾਵੇ। ਲੇਕਿਨ ਅਸੀਂ ਚਲੋ ਜੋ ਕਮਰਸ਼ੀਅਲ ਕਰਦੇ ਅਸੀਂ ਪਹਿਲਾਂ ਚੀਜ਼ ਨੂੰ ਵੈਰੀਫਾਈ ਕਰ ਲਈਦਾ, ਜੇ ਸਾਨੂੰ ਲੱਗੇ ਕਿ 90% ਤਾਂ ਸੱਚ ਹੈ ਫਿਰ ਹੀ ਅਸੀਂ ਕਰੀਦਾ, ਕਿਉਂਕਿ 10% ਤਾਂ ਯੂ ਨੈਵਰ ਨੋ ਕਿੱਥੇ ਕੀ ਕਮੀ ਪੇਸ਼ੀ ਆ ਜਾਣੀ ਆ। ਪਰ ਫਿਰ ਵੀ ਤੁਸੀਂ ਆਪਣੇ ਵੱਲੋਂ 100% ਵੈਰੀਫਾਈ ਕਰਕੇ ਫਿਰ ਹੀ ਕਿਸੇ ਜਗ੍ਹਾ 'ਤੇ ਇਨਵੈਸਟ ਕਰੋ ਜਾਂ ਕੋਈ ਚੀਜ਼ ਖਰੀਦੋ, ਅਦਰਵਾਈਜ਼ ਨਾ ਕਰੋ, ਕਿਉਂਕਿ ਤੁਹਾਡਾ ਪੈਸਾ ਤੁਹਾਡਾ ਸਮਾਂ ਬਹੁਤ ਕੀਮਤੀ ਹੈ ਜੀ। ਰਸ਼ ਪੈਣ ਲੱਗ ਪਿਆ ਜੀ ਹੁਣ, ਬਾਈਪਾਸ ਦਾ ਕੋਈ ਬਹੁਤਾ ਫਾਇਦਾ ਨਹੀਂ, ਲੋਕ ਜਿਹੜੇ ਨਵਾਂ ਸ਼ਹਿਰ 'ਚ ਆਉਣਾ ਚਾਹੁੰਦੇ ਉਹ ਨਵਾਂ ਸ਼ਹਿਰ 'ਚ ਹੀ ਆਉਂਦੇ ਆ, ਕਿਉਂਕਿ ਕਿਸੇ ਨੇ ਗੋਲਗੱਪੇ ਖਾਣੇ ਹੁੰਦੇ ਨਵਾਂ ਸ਼ਹਿਰ ਦੇ ਵਰਲਡ ਫੇਮਸ, ਕਿਸੇ ਨੇ ਚੀਜ਼ ਚਿੱਲੀ ਖਾਣੀ ਹੁੰਦੀ, ਕਿਸੇ ਨੇ ਸਮੋਸੇ ਖਾਣੇ ਹੁੰਦੇ ਆ, ਅਤੇ ਲਾ ਲਈ ਆਪਾਂ ਵੀ ਰੇਹੜੀ। ਚਲੋ ਅੱਛਾ ਸੰਦੀਪ ਜੀ, ਲਾਸਟ ਕੁਐਸਚਨ, ਦਰਸ਼ਕ ਦੇਖ ਰਹੇ ਆ ਜੀ, ਅਸੀਂ ਰੇਹੜੀ ਲਾਣੀ ਹੋਈ ਹੋਵੇ ਹੈ ਨਾ, ਇੱਦਾਂ ਦੀ ਕਿਹੜੇ ਨੁਸਖੇ ਵਾਲੀ ਰੇਹੜੀ ਲਾਈਏ ਕਿ ਲੋਕੀ ਠੀਕ ਵੀ ਹੋ ਜਾਣ ਤੇ ਉਹ ਬਾਹਰਲਾ ਖਾ ਵੀ ਸਕਣ? ਹਾਂਜੀ, ਗ੍ਰੀਨ ਜੂਸ, ਗ੍ਰੀਨ ਜੂਸ, ਗ੍ਰੀਨ ਜੂਸ, ਰੈੱਡ ਜੂਸ, ਸਮੂਦੀ। ਅੱਛਾ ਸਮੂਦੀ। ਤੇ ਅੱਛਾ ਜੇ ਗੋਲ ਗੱਪੇ ਵਿੱਚ ਆਪਾਂ ਕੋਈ ਨੁਸਖਾ ਪਾਣਾ ਹੋਵੇ ਕਿ ਪੇਟ ਖਰਾਬ ਨਾ ਕਰੇ, ਉਹ ਚ ਕੀ ਚੀਜ਼ ਪਾ ਸਕਦੇ ਆ? ਗੋਲ ਗੱਪੇ ਚ ਨੈਚੁਰਲ ਪਾਣੀ, ਨੈਚੁਰਲ ਪਾਣੀ, ਕੋਈ ਹਿੰਗ ਵਗੈਰਾ ਵੀ ਇਦਾਂ? ਹਾਂਜੀ, ਹਿੰਗ ਹੋ ਗਈ ਯਾਰ, ਅੱਧੀਆਂ ਚੀਜ਼ਾਂ ਤਾਂ ਮੈਨੂੰ ਵੀ ਪਤਾ ਹੈ, ਮੈਂ ਐਵੇਂ ਸਮਝ ਜਾਂਦਾ, ਮੈਨੂੰ ਕੱਖ ਨਹੀਂ ਪਤਾ ਪਤਾ ਹੈ ਭਾਜੀ। ਤੇ ਜੇ ਸਮੋਸੇ ਬਣਾਉਣੇ ਹੁਣ ਕੀ ਥੋੜਾ ਜਿਹਾ? ਨਹੀਂ, ਸਮੋਸਾ ਤਾਂ ਹੁਣ ਤਾਲ ਹੋ ਜਾਂਦਾ ਨਾ। ਨਹੀਂ, ਉਹਦੇ ਵਿੱਚ ਕੋਈ ਕੀ ਇਹੋ ਜਿਹੀ ਚੀਜ਼ ਪਾਈਏ ਕਿ ਘਰੇਲੂ ਨੁਸਖਾ ਕਿ ਉਹ ਵਧੀਆ ਹੋ ਜਾਵੇ? ਸਮੋਸਾ ਵਧੀਆ ਹੋ ਨਹੀਂ ਸਕਦਾ, ਸਮੋਸਾ ਵਧੀਆ ਹੋ ਨਹੀਂ ਸਕਦਾ, ਸਮੋਸਾ ਤੁਹਾਨੂੰ ਮੋਟਾ ਹੀ ਖਾਣਾ ਪੈਣਾ ਹੈ ਨਾ। ਜਬ ਤੱਕ ਰਹੇਗਾ ਸਮੋਸੇ ਮੇ ਆਲੂ ਤੇ ਮੇਰੀ ਰਹੇਗੀ ਸ਼ਾਲੂ। ਸ਼ਾਲੂ ਕੌਣ ਹੈ? ਸ਼ਾਲੂ ਕੌਣ ਹੈ ਜੀ? ਭਰਾਵਾ ਲਾਈਵ ਕਰਦੇ ਵੀ ਦੇਖਦੇ ਹੋਣੇ, ਮੇਰੀ ਘਰ ਵਾਲੀ ਨੂੰ ਪੁੱਛਣਾ ਪੈਣਾ। ਚਲੋ ਐਨੀਵੇਜ਼, ਬਹੁਤ ਬਹੁਤ ਸ਼ੁਕਰੀਆ, ਸ਼ੁਕਰਨ ਹਬੀਬੀ, ਅਲਹਮਦੁਲਿਲਾ। ਬਹੁਤ ਜਲਦੀ ਕੁੰਡੀ ਸਾਹਿਬ ਵੀ ਤੁਹਾਡੀ ਕਚਹਿਰੀ 'ਚ ਆਉਣਗੇ ਅਤੇ ਸ਼ੇਖ ਦੁਬਈ ਵਾਲਾ ਵੀ ਆਏਗਾ, ਉਹਨਾਂ ਨੂੰ ਵੀ ਪਿਆਰ ਦਿਓ। ਔਰ ਬਹੁਤ ਬਹੁਤ ਸ਼ੁਕਰੀਆ, ਹੁਣ ਅਸੀਂ ਕਿਤੇ ਵੀ ਜਾਂਦੇ ਹਾਂ ਤਾਂ ਸਾਡੇ ਪਰਿਵਾਰ 'ਚ ਬਹੁਤ ਵਾਧਾ ਹੋਇਆ, ਸਪੈਸ਼ਲੀ ਯੂਕੇ ਜਾਣ ਤੋਂ ਬਾਅਦ। ਪਹਿਲਾਂ ਯੂਥ ਘੱਟ ਮਿਲਦਾ ਸੀ, ਹੁਣ ਯੂਥ ਵੀ ਬਹੁਤ ਆ ਕੇ ਮਿਲਦਾ, ਤਾਂ ਸੀਰੀਜ਼ ਯੂਕੇ ਦੀ ਚੱਲ ਪੈਣੀ ਆ, ਉਹਨੂੰ ਪਲੀਜ਼ ਦੇਖ ਲਈਏ, ਕਿਉਂਕਿ ਮੈਂ ਜਿੰਨੇ ਵੀ ਤੁਹਾਡੇ ਲਈ ਕੋਸ਼ਿਸ਼ ਕੀਤੀ ਆ, ਇੱਦਾਂ ਦੇ ਬੰਦੇ ਵੀ ਅਸੀਂ ਉਹਨਾਂ ਨੂੰ ਮਿਲ ਕੇ ਆ, ਜਿਵੇਂ ਸਾਡਾ ਇੱਕ ਭਰਾ ਆ ਹਰਦੀਪ ਸਿੰਘ ਪੰਛੀ, ਸੁੱਖਚੰਦ ਹੋਣੀ ਭਾਅ ਜੀ ਆ, ਜਿਹੜੇ ਉੱਥੇ ਗਏ ਉਹਨੂੰ ਸਾਂਭਦੇ ਆ, ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਬਰਮਿੰਗਮ ਵਿਖੇ, ਉਹ ਮੁੰਡਿਆਂ ਨੂੰ ਕੁੜੀਆਂ ਨੂੰ ਸਾਂਭਦੇ ਆ, ਉਹ ਵੀ ਵੀਡੀਓਜ਼ ਆਉਣੀਆਂ, ਉਹਨਾਂ ਨੂੰ ਜ਼ਰੂਰ ਦੇਖ ਲਈਓ, ਕਿਉਂਕਿ ਜਿਹੜੇ ਯੂਕੇ ਜਾ ਰਹੇ ਆ ਉਹਨਾਂ ਨੂੰ ਕੋਈ ਨਾ ਕੋਈ ਬੈਨੀਫਿਟ ਤਾਂ ਹੋਵੇ। ਤਾਂ ਬਾਬਾ ਦੀਪ ਸਿੰਘ ਦੇ ਗੁਰਦੁਆਰਾ ਜਿਹੜਾ ਬਰਮਿੰਗਮ ਜਗ੍ਹਾ, ਉੱਥੇ ਬਹੁਤ ਕੇਅਰ ਕੀਤੀ ਜਾਂਦੀ ਮੁੰਡੇ ਕੁੜੀਆਂ ਦੀ, ਲੰਗਰ ਪਾਣੀ ਮਿਲਦਾ ਹਮੇਸ਼ਾ, ਅਤੇ ਉਹ ਵੀ ਵੀਡੀਓਜ਼ ਆਉਣੀਆਂ, ਪਲੀਜ਼ ਉਹਨਾਂ ਨੂੰ ਵੀ ਕਾਇੰਡਲੀ ਦੇਖ ਲਿਓ, ਕਿਉਂਕਿ ਹੋ ਸਕਦਾ ਕਿਸੇ ਦਾ ਕੋਈ ਫਾਇਦਾ ਹੋ ਜਾਵੇ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਇੱਕ ਵਾਰੀ ਜਾਂਦੇ ਜਾਂਦੇ ਪੰਜਾਬ ਗੁਰਦੁਆਰਾ ਸਾਹਿਬ, ਹਾਂ ਇੱਕ ਵਾਰੀ ਆ ਬਾਬੇ ਦੀ ਤਰੀਫ ਇਹ ਕਰਨੀ ਆਪਾਂ, ਵੀਜੇ ਮੈਨੂੰ ਉੱਦਾਂ ਇਸ਼ਾਰਾ ਕਰੀ ਜਾਂਦਾ ਬੰਦ ਕਰਦੇ ਬੰਦ ਕਰਦੇ, ਜਦੋਂ ਮੈਂ ਕਰਨ ਲੱਗਦਾ ਫਿਰ ਕੋਈ ਨਾ ਕੋਈ ਚੀਜ਼ ਕੱਢ ਲੈਂਦਾ। ਮੀਂਹ ਦੇ ਵਿੱਚ ਵੀ ਡਿਊਟੀ ਕਰ ਰਹੇ ਆ ਜੀ ਇਹ ਬਾਬਾ ਜੀ। ਦੇਖੋ ਸਾਡੀ ਕੰਟਰੀ ਦੀ ਮੌਜ ਆ ਸੰਦੀਪ ਜੀ, ਕੋਈ ਲਾਈਟ ਦੇਖਣ ਦੀ ਲੋੜ ਨਹੀਂ, ਸਿਰਫ ਮਰਜ਼ੀ ਆ, ਇਸ਼ਾਰਿਆਂ ਤੇ ਚੱਲਦੀ ਆ, ਮਰਜ਼ੀ ਆ, ਮਨ ਦੀ ਮਰਜ਼ੀ ਤੇ ਚੱਲਦੀ ਗੱਡੀ। ਅਸੀਂ ਚੌਂਕ 'ਚ ਮੌਜੂਦ ਆ ਜੀ, ਜਿਹਦਾ ਜਿੱਧਰ ਨੂੰ ਦਿਲ ਕਰਦਾ ਉੱਧਰ ਗੱਡੀ ਮੋੜ ਲੈਂਦਾ, ਉਹ ਯਾਰ ਮੈਂ ਤਾਂ ਪਿੱਛੇ ਨੂੰ ਜਾਣਾ ਤੂੰ ਦੇਖ ਲਾ। ਔਰ ਇੱਕੋ ਇੱਕੋ ਹੀ ਪੈਟ ਜਵਾਬ ਹੁੰਦਾ, ਦੱਸੋ ਕੀ? ਇੰਡੀਕੇਟਰ ਨਹੀਂ ਦਿੱਤਾ, ਬਾਬਾ ਰੋਂਗ ਸਾਈਡ ਨੂੰ ਮੋੜ ਲਾ, ਇੰਡੀਕੇਟਰ ਨਹੀਂ ਦਿੱਤਾ ਮੈਂ, ਯਾਰ ਤੂੰ ਕਮਾ ਲਿਆ, ਇੰਡੀਕੇਟਰ ਕਿਹਨੇ ਦੇਖਣਾ? ਅਗਲਾ ਕਹਿੰਦਾ ਭਾਜੀ ਤੁਸੀਂ ਰੋਂਗ ਸਾਈਡ ਤੇ ਆ ਰਹੇ, ਵੇਖ ਕੀ ਹੋਇਆ, ਇੰਡੀਕੇਟਰ ਤਾਂ ਦਿੱਤਾ ਆ ਨਾ, ਤਾਂ ਤੁਹਾਡੇ ਇੰਡੀਕੇਟਰ ਚੱਲਦੇ ਹੋਣੇ ਚਾਹੀਦੇ ਆ, ਇੰਡੀਕੇਟਰ ਚੱਲਦੇ ਹੋਣੇ ਚਾਹੀਦੇ ਆ, ਮੋੜ ਜਿੱਦਾਂ ਨੂੰ ਮਰਦਾ। ਹਾਂ ਬਾਹਰ ਤਾਂ ਸੂ ਕਰ ਦਿੰਦੇ ਆ, ਇੱਥੇ ਬੰਦਾ ਕਹਿੰਦਾ ਸੂ, ਤੂੰ ਕਿਸ ਗੱਲ ਦੀ ਸੂ ਲੈ ਰਿਹਾ? ਲਓ ਜੀ ਸਰ ਹੁਣਾਂ ਦੀ ਮੇਰੇ ਖਿਆਲ ਡਿਊਟੀ ਬੜੀ ਸਖਤ ਹੈ, ਜਿਹੜਾ ਬੰਦਾ ਇਮਾਨਦਾਰੀ ਨਾਲ ਕੰਮ ਕਰਦਾ ਉਹਦੀ ਡਿਊਟੀ ਸਖਤ ਹੀ ਹੁੰਦੀ। ਐਂਬੂਲੈਂਸ, ਐਂਬੂਲੈਂਸ ਨੂੰ ਹਮੇਸ਼ਾ ਰਾਹ ਦਿਓ ਜੀ, ਐਸ ਪੀ ਜਦੋਂ ਨਹੀਂ ਧਿਆਨ ਉਹਦਾ ਆਪਣੀ ਡਿਊਟੀ ਵੱਲ ਧਿਆਨ ਹੈ, ਬਹੁਤ ਚੰਗੀ ਗੱਲ ਹੈ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਆਪਣੇ ਛੋਟੇ ਵੀਰ ਦਿਨੇਸ਼ ਸੂਰੀ, ਕੈਮਰਾ ਪਰਸਨ ਵਿਜੇ ਕੁਮਾਰ, ਅਤੇ ਸਾਡੇ ਵੈਦ ਸੰਦੀਪ ਜੀ ਨੂੰ ਦਿਓ ਇਜਾਜ਼ਤ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰੱਖ।